ਤੁਸੀਂ ਵੇਖ ਰਹੇ ਹੋ ਵਰਲਡ ਨਿਊਜ਼। ਮੈਂ ਹਾਂ ਭਲਿੰਦਰ ਸਿੰਘ ਗਰਮਾਲੀ ਤੇ ਮੈਂ ਹਾਂ ਮਨਵਿੰਦਰ ਕੌਰ। ਸਭ ਤੋਂ ਪਹਿਲਾਂ ਵੇਖ ਲੈਂਦੇ ਹਾਂ ਹੁਣ ਤੱਕ ਦੀਆਂ ਖਾਸ ਖਬਰਾਂ। ਵਿਦੇਸ਼ਾਂ ਵਿੱਚ ਭਾਰਤ ਸਰਕਾਰ ਦੇ ਖੇਤੀ ਬਿੱਲਾਂ ਦਾ ਵਿਰੋਧ ਲਗਾਤਾਰ ਜਾਰੀ। ਬ੍ਰੈਂਪਟਨ ਵਿੱਚ ਵਿਖਾਈ ਦਿੱਤਾ ਸ਼ਾਂਤਮਈ ਰੋਸ। ਬਿੱਲਾਂ ਨਾਲ ਹੋਣ ਵਾਲੇ ਕਿਸਾਨਾਂ ਦੇ ਨੁਕਸਾਨ ਬਾਰੇ ਹੋਈਆਂ ਵਿਚਾਰਾਂ। ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਹਸਪਤਾਲ ਤੋਂ ਮਿਲੀ ਛੁੱਟੀ। 6 ਫਾਰ ਟਰੰਪ ਦੇ ਮੈਂਬਰਾਂ ਨੇ ਕੀਤੀ ਸਿਹਤਯਾਬੀ ਦੀ ਅਰਦਾਸ। ਟਰੰਪ ਨੇ ਆਪਣੀ ਸਿਹਤ ਸੰਬੰਧੀ ਖਾਸ ਵੀਡੀਓ ਕੀਤੀ ਜਾਰੀ। ਮੈਕਸੀਕੋ ਦੇ ਇੱਕ ਇਲਾਕੇ ਵਿੱਚ ਖੜੀਆਂ 2 ਗੱਡੀਆਂ ਵਿੱਚੋਂ ਬਰਾਮਦ ਹੋਈਆਂ 12 ਲਾਸ਼ਾਂ। ਨਸ਼ਾ ਤਸਕਰੀ ਕਾਰਨ ਗੈਂਗ ਵਾਰ ਨਾਲ ਜੋੜਿਆ ਜਾ ਰਿਹਾ ਮਾਮਲਾ। ਧਿਆਨ ਕਰਦੇ ਹਾਂ ਬੁਲੇਟਿਨ ਦਾ ਆਗਾਜ਼। ਭਾਰਤ ਸਰਕਾਰ ਵੱਲੋਂ ਪਾਸ ਕੀਤੇ ਗਏ ਖੇਤੀ ਬਿੱਲਾਂ ਦਾ ਵਿਰੋਧ ਵਿਦੇਸ਼ਾਂ ਵਿੱਚ ਵੀ ਲਗਾਤਾਰ ਵੇਖਣ ਨੂੰ ਮਿਲ ਰਿਹਾ ਹੈ, ਜਿਸ ਦਾ ਸੇਕ ਹੁਣ ਬ੍ਰੈਂਪਟਨ ਵਿੱਚ ਵੀ ਵਿਖਾਈ ਦਿੱਤਾ, ਜਿੱਥੇ ਭਾਈਚਾਰੇ ਦੇ ਲੋਕਾਂ ਵੱਲੋਂ ਸ਼ਾਂਤਮਈ ਰੋਸ ਪ੍ਰਗਟ ਕੀਤਾ ਗਿਆ ਤੇ ਬੁੱਧੀਜੀਵੀ ਵਰਗ ਦੇ ਕੁਝ ਬੁਲਾਰਿਆਂ ਵੱਲੋਂ ਇਹਨਾਂ ਬਿੱਲਾਂ ਨਾਲ ਹੋਣ ਵਾਲੇ ਕਿਸਾਨਾਂ ਦੇ ਨੁਕਸਾਨ ਬਾਰੇ ਵਿਚਾਰਾਂ ਕੀਤੀਆਂ ਗਈਆਂ। ਉਹਨਾਂ ਨੇ ਇਸ ਮੌਕੇ ਕਿਹਾ ਕਿ ਭਾਰਤ ਸਰਕਾਰ ਵੱਲੋਂ ਕਾਰਪੋਰੇਟ ਘਰਾਣਿਆਂ ਨੂੰ ਜਿੱਥੇ ਫਾਇਦਾ ਪਹੁੰਚਾਉਣ ਵਾਲਾ ਇਹ ਬਿੱਲ ਹੈ, ਉੱਥੇ ਕਿਸਾਨ ਮਜ਼ਦੂਰ ਤੋਂ ਰੋਟੀ ਖੋਹਣ ਵਾਲਾ ਆਰਡੀਨੈਂਸ ਪਾਸ ਕੀਤਾ ਗਿਆ, ਜਿਸ ਨੂੰ ਭਾਰਤ ਦਾ ਹਰ ਵਰਗ ਨਕਾਰ ਰਿਹਾ ਹੈ ਅਤੇ ਇਸ ਬਿੱਲ ਦਾ ਸਭ ਨੂੰ ਵਿਰੋਧ ਕਰਨਾ ਚਾਹੀਦਾ ਹੈ। ਗੁਰਮਨ ਵੈਲਫੇਅਰ ਸੁਸਾਇਟੀ ਆਫ ਕੈਨੇਡਾ ਵੱਲੋਂ ਅੱਜ ਸਪਰੈਂਜਾ ਬੈਂਕਟ ਹਾਲ ਵਿਖੇ ਇਹ ਪ੍ਰੋਟੈਸਟ ਰੱਖਿਆ ਗਿਆ ਸੀਗਾ। ਜਿਹੜੇ ਕਿਸਾਨੀ ਅੰਦੋਲਨ ਜਿਹੜੇ ਪੰਜਾਬ ਦੇ ਵਿੱਚ ਔਰ ਪੂਰੇ ਭਾਰਤ ਦੇ ਵਿੱਚ ਇਸ ਵੇਲੇ ਹੋ ਰਹੇ ਨੇ, ਉਹਨਾਂ ਦੇ ਵਿੱਚ ਹਾਜ਼ਰੀ ਲਵਾਉਣ ਲਈ ਕਿਸਾਨਾਂ ਦੇ ਖਿਲਾਫ ਜਿਹੜੇ 3 ਬਿੱਲ ਮੋਦੀ ਸਰਕਾਰ ਵੱਲੋਂ ਲਿਆਂਦੇ ਗਏ ਨੇ, ਜਿੱਥੇ ਉਹਨਾਂ ਦਾ ਵਿਰੋਧ ਪੂਰੇ ਭਾਰਤ ਦੇ ਕਿਸਾਨ ਇਸ ਵੇਲੇ ਕਰ ਰਹੇ ਨੇ ਮੋਰਚੇ ਲਾ ਕੇ। ਜਿਹੜੇ NRIs ਨੇ ਉਹਨਾਂ ਦਾ ਵੀ ਫਰਜ਼ ਬਣਦਾ, ਕਿਉਂਕਿ ਕਿਸਾਨੀ ਪਰਿਵਾਰਾਂ ਨਾਲ ਜੁੜੇ ਹੋਏ ਨੇ, ਸਾਡੀਆਂ ਜ਼ਮੀਨਾਂ ਉੱਥੇ ਨੇ। ਇਹ ਕਿਸਾਨੀ ਮਾਰੂ ਬਿੱਲ ਜਿਹੜੇ ਲਿਆਂਦੇ ਨੇ, ਅੱਜ ਅਸੀਂ ਪ੍ਰੋਟੈਸਟ ਇੱਥੇ ਰੱਖਿਆ ਸੀਗਾ, ਜੋ ਕਿ ਕਾਫੀ ਕਾਮਯਾਬ ਰਿਹਾ ਔਰ ਵਧੀਆ ਸੋਸ਼ਲ ਜਿਹੜਾ ਡਿਸਟੈਂਸ ਹੈ ਉਹਨੂੰ ਫੋਲੋ ਕਰਦੇ ਹੋਏ, ਕੋਵਿਡ-19 ਦੀਆਂ ਰਿਸਟ੍ਰਿਕਸ਼ਨਸ ਨੂੰ ਫੋਲੋ ਕਰਦੇ ਹੋਏ ਇਹ ਸਾਰਾ ਜਿਹੜਾ ਪ੍ਰੋਟੈਸਟ ਹੈ ਅੱਜ ਕੀਤਾ ਗਿਆ। ਔਰ ਇਸੇ ਤਰ੍ਹਾਂ ਜਿੰਨਾ ਚਿਰ ਇਹ ਅੰਦੋਲਨ ਪੰਜਾਬ ਦੇ ਵਿੱਚ ਚੱਲੇਗਾ ਔਰ ਮੋਦੀ ਸਰਕਾਰ ਇਹ ਬਿੱਲ ਆਪਣੇ ਵਾਪਸ ਨਹੀਂ ਲੈਂਦੀ ਜਾਂ ਇਹਨਾਂ ਬਿੱਲਾਂ ਦੇ ਵਿੱਚ ਸੋਧ ਨਹੀਂ ਕਰਦੀ, ਉਹਨਾਂ ਚਿਰ ਤੱਕ ਜਿਹੜੇ ਪ੍ਰੋਟੈਸਟ ਹੈ ਉਹ ਜਾਰੀ ਰਹਿਣਗੇ। ਔਰ ਚਾਹੇ ਉਹ NRIs ਨੇ, ਉਹ ਭਾਰਤ ਦੇ ਕਿਸਾਨਾਂ ਦੇ ਨਾਲ ਖੜੇ ਨੇ ਔਰ ਇਸੇ ਤਰ੍ਹਾਂ ਖੜੇ ਹੋ ਕੇ ਪ੍ਰੋਟੈਸਟ ਜਿਹੜੇ ਜੀ ਉਹ ਕਰਦੇ ਰਹਾਂਗੇ। ਦੇਖੋ ਜੀ, ਜੋ ਹਾਲਾਤ ਪੰਜਾਬ ਦੇ ਵਿੱਚ ਬਣੇ ਨੇ, ਜਿਸ ਢੰਗ ਦੇ ਨਾਲ ਕਿਸਾਨੀ ਦਾ ਗਲਾ ਘੁੱਟਿਆ ਜਾ ਰਿਹਾ ਔਰ ਕਿਸਾਨੀ ਦੇ ਨਾਲ ਆਪਾਂ ਵੀ ਵਾਬਸਤਾ ਰਹੇ ਹਾਂ ਔਰ ਇਸ ਚੀਜ਼ ਨੂੰ ਸਮਝਦੇ ਹਾਂ। ਔਰ ਅੱਜ ਸਾਰੇ ਹੀ ਜਿੰਨੇ ਸੱਜਣ ਇੱਥੇ ਆਏ ਨੇ, ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਭਾਈ ਸਾਨੂੰ ਹਾਂ ਦਾ ਨਾਰਾ ਘੱਟੋ ਘੱਟ ਜ਼ਰੂਰ ਮਾਰਨਾ ਚਾਹੀਦਾ, ਆਪਣਾ ਵਿਰੋਧ ਜਤਾਉਣਾ ਜ਼ਰੂਰ ਚਾਹੀਦਾ। ਅੱਗੇ ਸਿਰਫ ਤੇ ਸਿਰਫ ਕਿਸਾਨੀ ਦੀ ਹੀ ਗੱਲ ਸੀ, ਸਾਡੀਆਂ ਫਸਲਾਂ ਦੇ ਭਾਅ ਨਹੀਂ ਮਿਲਦੇ ਸੀ। ਔਰ ਹੁਣ ਜਿਹੜੇ ਇਹ ਕਾਲੇ ਕਾਨੂੰਨ ਬਣਾਏ ਜਾ ਰਹੇ ਨੇ, ਇਹਨਾਂ ਤਹਿਤ ਸਾਡੀਆਂ ਜ਼ਮੀਨਾਂ ਖੋਹਣ ਦੀ ਪੂਰੀ ਕਵਾਇਤ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਸੋ ਚਾਹੇ ਸਾਡੇ ਪੰਜਾਬ ਵਾਲੇ ਪੋਲੀਟੀਸ਼ੀਅਨਸ ਨੇ, ਚਾਹੇ ਉਹ ਸਾਡੇ ਸੈਂਟਰ ਵਾਲੇ ਨੇ, ਇਹ ਧਨਾਟ ਲੋਕਾਂ ਦੀਆਂ ਰਖੇਲਾਂ ਬਣ ਚੁੱਕੇ ਨੇ ਔਰ ਇਹਨਾਂ ਤੋਂ ਕਿਸੇ ਕਿਸਮ ਦੀ ਆਸ ਨਹੀਂ। ਔਰ ਜਿਹੜੇ ਸਾਡੇ ਕਿਸਾਨ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਨੇ, ਅੱਜ ਉਹਨਾਂ ਦੇ ਸੰਘਰਸ਼ ਦਾ ਸਾਨੂੰ ਹਿੱਸਾ ਬਣਨ ਦੀ ਲੋੜ ਆ, ਉਹਨਾਂ ਦੀ ਮਦਦ ਕਰਨ ਦੀ ਲੋੜ ਆ। ਬੜਾ ਵੱਡਾ ਸਰਮਾਇਆ ਜਿਹੜਾ ਜੀ ਇਹਨਾਂ ਚੀਜ਼ਾਂ ਦੇ ਵਿੱਚ ਲੱਗਦਾ ਔਰ ਜਿਹੜਾ ਮੱਥਾ ਆ ਜੀ, ਉਹ ਉਹਨਾਂ ਲੋਕਾਂ ਦੇ ਨਾਲ ਆ ਜਿਨ੍ਹਾਂ ਦੇ ਪੈਸੇ ਮੁੱਕ ਨਹੀਂ ਸਕਦੇ, ਤੁਹਾਨੂੰ ਵੀ ਹੜੱਪਣਾ ਚਾਹੁੰਦੇ ਨੇ। ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਜੀ ਕਿ ਆਪਾਂ ਆਪਣਾ ਬਣਦਾ ਸਭ ਦਾ ਯੋਗਦਾਨ ਪਾਈਏ। ਔਰ ਜਿੰਨੇ ਵੀ ਲੋਕ ਅੱਜ ਇੱਥੇ ਪਹੁੰਚੇ, ਵਰਚੁਅਲੀ ਜੁੜੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਖੇਤੀ ਸੰਬੰਧੀ ਬਿੱਲਾਂ ਨੂੰ ਕਾਲੇ ਕਾਨੂੰਨ ਦਾ ਨਾਂ ਦਿੰਦਿਆਂ ਇੱਕ ਕਾਰ ਰੈਲੀ ਬ੍ਰੈਂਪਟਨ ਦੇ ਮੇਨ ਸਟਰੀਟ ਤੋਂ ਗੁਰਦੁਆਰਾ ਨਾਨਕ ਮਿਸ਼ਨ ਸੈਂਟਰ ਤੱਕ ਕੱਢੀ ਗਈ ਹੈ। ਅਤੇ ਫਿਰ ਇਸ ਮੌਕੇ ਨੌਜਵਾਨਾਂ ਨੇ ਭਾਰਤੀ ਕਿਸਾਨ ਯੂਨੀਅਨ ਦੇ ਸਾਥ ਦੇਣ ਲਈ ਅਤੇ ਫਿਰ ਕਾਲੇ ਕਾਨੂੰਨ ਦਾ ਵਿਰੋਧ ਕਰਨ ਲਈ ਕਾਲੇ ਝੰਡੇ ਆਪਣੀਆਂ ਕਾਰਾਂ ਤੇ ਬੰਨੇ ਹੋਏ ਸਨ। ਨੌਜਵਾਨਾਂ ਨੇ ਆਪਣੇ ਭਾਸ਼ਣ ਵਿੱਚ ਇਸ ਕਾਨੂੰਨ ਦੇ ਮਾੜੇ ਪ੍ਰਭਾਵਾਂ ਬਾਰੇ ਵੀ ਚਾਨਣਾ ਪਾਇਆ। ਜਿਹੜਾ ਭਾਰਤ ਸਰਕਾਰ ਨੇ ਇੱਕ ਬਿੱਲ ਲਿਆਂਦਾ, ਅਸੀਂ ਉਹਦਾ ਵਿਰੋਧ ਕਰਨ ਦੇ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਸਾਰੇ NRI ਵੀਰ ਟੋਰਾਂਟੋ ਦੇ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਅਸੀਂ ਭਾਰਤ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਬਾਹਰਲੇ ਵਿਦੇਸ਼ਾਂ ਵਿੱਚ ਬੈਠੇ NRI ਉਹਨਾਂ ਨੂੰ ਵੀ ਇਸ ਬਿੱਲ ਦਾ ਪੂਰਾ ਵਿਰੋਧ ਕਰ ਰਿਹਾ। ਇਹ ਬਿੱਲ ਨੂੰ ਵਾਪਸ ਲਿਆ ਜਾਵੇ, ਕਿਉਂਕਿ ਜੇ ਤੁਹਾਡੇ ਕੋਲ ਬਹੁਮਤ ਆ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਕਿਤੇ ਦਾਦੇ ਪੋਤੇ ਦੀਆਂ ਹੁੰਦੀਆਂ ਰਹਿੰਦੀਆਂ, ਗਾਹਾਂ ਤੁਹਾਡੀ ਵੋਟਾਂ ਫੇਰ ਹੋਣੀਆਂ, ਫੇਰ ਤੁਹਾਡੀ ਸਰਕਾਰ ਨਹੀਂ ਹੋਣੀ। ਜੇ ਅੱਜ ਤੁਹਾਡੇ ਕੋਲ ਬਹੁਮਤ ਆ, ਇਹਦਾ ਮਤਲਬ ਇਹ ਨਹੀਂ ਤੁਸੀਂ ਹਰ ਵਰਗ ਦਾ ਤੁਸੀਂ ਗਲਾ ਘੁੱਟ ਦਿਓ। ਜੇ ਆਪਾਂ ਗੱਲ ਕਰੀਏ, ਅੱਜ ਮਜ਼ਦੂਰ ਵਰਗ ਦੁਖੀ ਆ, ਜੇ ਕੋਈ ਸਰਕਾਰੀ ਨੌਕਰੀ ਕਰਦਾ ਉਹ ਦੁਖੀ ਆ, ਤੇ ਇੱਥੋਂ ਤੱਕ ਤੁਹਾਡੇ ਆਪ ਦੇ ਲੀਡਰ ਵੀ ਤੁਹਾਤੋਂ ਦੁਖੀ ਨੇ, ਕਿਉਂਕਿ ਤੁਸੀਂ ਭਾਰਤ ਸਰਕਾਰ ਨੂੰ ਜਿਹੜਾ ਮਨਮੋਹਨ ਸਿੰਘ ਨੇ ਇੰਨਾ ਵਧੀਆ ਛੱਡਿਆ, ਤੁਸੀਂ ਲਿਜਾ ਕੇ ਉਹਦੀ ਇੰਨੀ ਕਿ ਜ਼ਿਆਦਾ ਤੁਸੀਂ ਥੱਲੇ ਉਹਨੂੰ ਸਿੱਟਦਾ ਵੀ ਅੱਜ ਜਿਹੜਾ ਕਿਸਾਨ ਆ, ਜਿਹੜੇ ਜ਼ਮੀਨਾਂ ਦੇ ਮਾਲਕ ਆ, ਜਿਨ੍ਹਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਹੋਣਾ ਨੇ ਹੱਕ ਦਿਵਾਏ ਸੀਗੇ, ਤੁਸੀਂ ਅੱਜ ਉਹਨਾਂ ਤੋਂ ਹੱਕ ਖੋਹਣ ਜਾ ਰਹੇ ਹੋ। ਤੁਸੀਂ ਉਹਨਾਂ ਤੋਂ ਜ਼ਮੀਨਾਂ ਸਾਡੀਆਂ ਹੋਣਗੀਆਂ, ਰਜਿਸਟਰੀਆਂ ਸਾਡੀਆਂ, ਪਰ ਅਸੀਂ ਉਹਨਾਂ ਜ਼ਮੀਨਾਂ ਵਿੱਚ ਮਜ਼ਦੂਰ ਬਣ ਜਾਵਾਂਗੇ। ਦੇਖੋ ਬਾਹਰ ਵਿਦੇਸ਼ਾਂ ਵਿੱਚ ਥਾਂ ਥਾਂ 'ਤੇ ਕਿੰਨਾ ਵਿਰੋਧ ਹੋ ਰਿਹਾ ਵਾ, ਤੇ ਮੋਦੀ ਸਰਕਾਰ ਨੂੰ ਇੱਕ ਵਾਰੀ ਫੇਰ ਸੋਚਣਾ ਚਾਹੀਦਾ ਵੀ ਭਾਈ
ਜਿਹੜੇ ਵਿਦੇਸ਼ਾਂ ਵਿੱਚ ਬੈਠੇ ਐਨਆਰਆਈ ਉਹ ਵੀ ਇਸ ਬਿੱਲ ਦਾ ਵਿਰੋਧ ਕਰਦੇ ਆ। ਇਹ ਜੀ ਆਪਾਂ ਹੁਣ ਜਾਵਾਂਗੇ ਮੇਨ ਤੇ ਲੈਫਟ ਕਰਾਂਗੇ, ਸੈਂਟਰਲ ਰੋਡ ਤੇ ਰਾਈਟ ਕਰਾਂਗੇ, ਫਿਰ 에ਅਰਪੋਰਟ ਤੇ ਰਾਈਟ ਕਰਾਂਗੇ, ਫਿਰ ਬਵੇੜ ਤੇ ਰਾਈਟ ਕਰਾਂਗੇ, ਫਿਰ ਅਸੀਂ ਗ੍ਰੇਟ ਲੇਕ ਤੇ ਰਾਈਟ ਕਰਾਂਗੇ। ਅਸੀਂ ਜਾ ਕੇ ਗੁਰੂ ਨਾਨਕ ਮਿਸ਼ਨ ਡਨ ਕਰਾਂਗੇ ਤੇ ਅਸੀਂ ਸ਼ਾਪਰ ਵਰਲਡ ਪਲਾਜ਼ਾ ਮੈਨੇਜਮੈਂਟ ਦਾ, ਸਾਡੇ ਸਿਕਿਉਰਿਟੀ ਵੀਰ ਜਿਹੜੇ ਇੱਥੇ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਤੇ ਨਾਲ ਗੁਰਪ੍ਰੀਤ ਢਿੱਲੋਂ ਉਹਨਾਂ ਦਾ ਸਿਟੀ ਕਾਉਂਸਲ ਤੇ ਪੀਲ ਪੁਲਿਸ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ ਪ੍ਰੋਟੈਸਟ ਕਰਨ ਦਾ ਮੌਕਾ ਦਿੱਤਾ, ਕਿਉਂਕਿ ਇੱਕ ਮਲਟੀਕਲ ਕੰਟਰੀ ਆ ਕੈਨੇਡਾ ਤੇ ਆਜ਼ਾਦ ਮੁਲਕ ਆ ਜੀ। ਇੱਥੇ ਅਸੀਂ ਆਪਦੇ ਹੱਕ ਬੋਲ ਸਕਦੇ, ਸਾਨੂੰ ਭਾਰਤ ਵਿੱਚ ਕਿੱਥੇ ਬੋਲਣ ਦਿਆ। ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ। ਕੈਨੇਡਾ ਦੇ ਸਰੀ ਸ਼ਹਿਰ ਵਿੱਚ ਸਥਿਤ ਸ਼੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਸਾਹਿਬ ਤੋਂ ਆਉਣ ਵਾਲੀ 11 ਅਕਤੂਬਰ ਤੋਂ ਚੜ੍ਹਦੀਕਲਾ ਟਾਈਮ ਟੀਵੀ ਨਾਰਥ ਅਮਰੀਕਾ ਦੇ ਚੈਨਲ ਤੇ ਰੋਜ਼ਾਨਾ ਕੀਰਤਨ ਦਾ ਸਿੱਧਾ ਪ੍ਰਸਾਰਣ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ, ਜਿਸ ਦੇ ਲਈ ਚੜ੍ਹਦੀਕਲਾ ਟਾਈਮ ਟੀਵੀ ਨਾਰਥ ਅਮਰੀਕਾ ਦੀ ਟੀਮ ਵੱਲੋਂ ਖਾਸ ਇੰਤਜ਼ਾਮ ਕੀਤੇ ਗਏ ਨੇ ਤਾਂ ਜੋ ਅੱਜ ਜਦੋਂ ਕੋਰੋਨਾ ਵਾਇਰਸ ਕਾਰਨ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲਣ ਲਈ ਡਰਦੇ ਵਿਖਾਈ ਦੇ ਰਹੇ ਨੇ ਤਾਂ ਉਹ ਘਰ ਵਿੱਚ ਬੈਠ ਕੇ ਗੁਰਦੁਆਰਾ ਸਾਹਿਬ ਤੋਂ ਗੁਰਬਾਣੀ ਦੇ ਸਿੱਧੇ ਪ੍ਰਸਾਰਣ ਦਾ ਆਨੰਦ ਮਾਣ ਸਕਦੇ ਨੇ। ਗੌਰਤਲਬ ਹੈ ਕਿ ਜਿੱਥੇ ਇਸ ਸਿੱਧੇ ਪ੍ਰਸਾਰਣ ਨੂੰ ਵੇਖਦਿਆਂ ਸੰਗਤਾਂ ਵਿੱਚ ਉਤਸ਼ਾਹ ਪਾਇਆ ਜਾ ਰਿਹਾ ਹੈ, ਉੱਥੇ ਹੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੀ ਸੰਗਤਾਂ ਦਾ ਲਗਾਤਾਰ ਜੋਸ਼ ਵਧਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ ਇਹ ਜਾਣ ਕੇ ਅਤਿਅੰਤ ਖੁਸ਼ੀ ਹੋਵੇਗੀ ਕਿ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਰੀ ਤੋਂ ਰੋਜ਼ਾਨਾ ਗੁਰਬਾਣੀ ਕੀਰਤਨ ਕਥਾ ਵਿਚਾਰ ਆਪ ਸੰਗਤਾਂ ਦੀ ਸੇਵਾ ਵਾਸਤੇ ਘਰ ਬੈਠਿਆਂ ਸਰਵਣ ਕਰਨ ਲਈ ਉਪਰਾਲਾ ਕੀਤਾ ਜਾ ਰਿਹਾ ਹੈ ਚੜ੍ਹਦੀ ਕਲਾ ਟਾਈਮ ਟੀਵੀ ਦੇ ਜ਼ਰੀਏ ਨਾਲ। ਸੋ ਆਪ ਸੰਗਤਾਂ ਨੂੰ ਇਸ ਦੀ ਬਹੁਤ ਬਹੁਤ ਵਧਾਈ ਹੋਵੇ। ਸੋ ਖਾਸ ਤੌਰ ਤੇ ਅਸੀਂ ਚੜ੍ਹਦੀ ਕਲਾ ਟਾਈਮ ਟੀਵੀ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਆਪ ਸੰਗਤਾਂ ਦੀ ਸੇਵਾ ਵਿੱਚ ਘਰ ਬੈਠਿਆਂ ਇਹ ਜੋ ਮੈਸੇਜ ਹੈ ਗੁਰਬਾਣੀ ਦਾ, ਗੁਰੂ ਦਾ ਮੈਸੇਜ ਪਹੁੰਚਾਉਣ ਦਾ ਉਪਰਾਲਾ ਕੀਤਾ ਹੈ। ਸਵੇਰੇ ਜੋ ਰੋਜ਼ਾਨਾ ਹੋਇਆ ਕਰੇਗਾ ਉਹ 8 ਤੋਂ 9 ਵਜੇ ਦੀਵਾਨ ਹੋਇਆ ਕਰਨਗੇ ਜੋ ਲਾਈਵ, ਤੇ ਸ਼ਾਮ ਨੂੰ 6:30 ਤੋਂ 7:30 ਵਜੇ ਤੱਕ ਹੋਇਆ ਕਰਨਗੇ, ਔਰ ਐਤਵਾਰ ਦਾ ਜੋ ਪ੍ਰੋਗਰਾਮ ਹੋਏਗਾ 10:30 ਤੋਂ 11:30 ਵਜੇ ਤੱਕ ਆਪ ਸੰਗਤਾਂ ਦੀ ਸੇਵਾ ਵਿੱਚ ਪੇਸ਼ ਕੀਤਾ ਜਾਇਆ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ੍ਰੀ ਗੁਰੂ ਸਿੰਘ ਸਭਾ ਦੀ ਮੈਨੇਜਮੈਂਟ ਕਮੇਟੀ ਨੂੰ ਔਰ ਚੜ੍ਹਦੀ ਕਲਾ ਟਾਈਮ ਟੀਵੀ ਵਾਲਿਆਂ ਨੂੰ ਅੱਜ ਦੇ ਦਿਨ 'ਤੇ ਬਹੁਤ ਵਧਾਈ ਦਿੰਦਾ, ਜਿਨ੍ਹਾਂ ਦਾ ਕਿ ਬੜਾ ਉੱਤਮ ਉਪਰਾਲਾ ਹੈ। ਅੱਜ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਜੋ ਹੈ ਉਹ ਅੱਜ ਦੇ ਸਮੇਂ ਦੇ ਹਾਣੀ ਕਰਕੇ ਘਰ ਘਰ ਪਹੁੰਚਾਉਣ ਦਾ ਜੋ ਯਤਨ ਕੀਤਾ ਜਾ ਰਿਹਾ ਇਹ ਬਹੁਤ ਉੱਤਮ ਉਪਰਾਲਾ ਹੈ, ਕਿਉਂਕਿ ਸਾਡੇ ਅੱਜ ਗੁਰਦੁਆਰਾ ਸਾਹਿਬਾਨ ਵਿੱਚ ਜਿੱਥੇ ਕਿ ਘੱਟ ਆਮਦ ਹੁੰਦੀ ਹੈ, ਕੋਈ ਕਰੋਨਾ ਦੇ ਕਾਰਨ ਘਰਾਂ ਵਿੱਚ ਬੈਠੇ ਗੁਰਮਤਿ ਦਾ ਪ੍ਰਚਾਰ ਪ੍ਰਸਾਰਨ ਸੁਣ ਕੇ ਗੁਰਮਤਿ ਨਾਲ ਜੁੜਿਆ ਜਾ ਸਕਦਾ। ਨਾਲ ਨਾਲ ਸਾਡੀਆਂ ਜੋ ਸੂਚਨਾਵਾਂ ਨੇ, ਪੰਥਕ ਵਿਚਾਰਾਂ ਨੇ, ਜੋ ਗੁਰਮਤਿ ਦੀਆਂ ਵਿਚਾਰਾਂ ਨੇ ਉਹ ਘਰ ਘਰ ਪਹੁੰਚਣ ਵਿੱਚ ਸਹਾਈ ਹੋਏਗਾ। ਇਹ ਬਹੁਤ ਉੱਤਮ ਉਪਰਾਲਾ ਹੈ। ਮੈਂ ਇਸ ਸਮੇਂ 'ਤੇ ਸ੍ਰੀ ਗੁਰੂ ਸਿੰਘ ਸਭਾ ਦੀ ਮੈਨੇਜਮੈਂਟ ਕਮੇਟੀ ਨੂੰ ਔਰ ਚੜ੍ਹਦੀ ਕਲਾ ਟਾਈਮ ਟੀਵੀ ਵਾਲਿਆਂ ਨੂੰ, ਸਮੁੱਚੀਆਂ ਸੰਗਤਾਂ ਨੂੰ ਇਸ ਦਿਨ 'ਤੇ ਬਹੁਤ ਬਹੁਤ ਵਧਾਈ ਦਿੰਦਾ। ਸੋ ਆਪ ਸੰਗਤਾਂ ਨੂੰ ਇਸ ਦੀ ਬਹੁਤ ਬਹੁਤ ਵਧਾਈ ਹੋਵੇ। ਸੋ ਖਾਸ ਤੌਰ ਤੇ ਅਸੀਂ ਚੜ੍ਹਦੀ ਕਲਾ ਟਾਈਮ ਟੀਵੀ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਆਪ ਸੰਗਤਾਂ ਦੀ ਸੇਵਾ ਵਿੱਚ ਘਰ ਬੈਠਿਆਂ ਇਹ ਜੋ ਮੈਸੇਜ ਹੈ ਗੁਰਬਾਣੀ ਦਾ, ਗੁਰੂ ਦਾ ਮੈਸੇਜ ਪਹੁੰਚਾਉਣ ਦਾ ਉਪਰਾਲਾ ਕੀਤਾ ਹੈ। ਸਵੇਰੇ ਜੋ ਰੋਜ਼ਾਨਾ ਹੋਇਆ ਕਰੇਗਾ ਉਹ 8 ਤੋਂ 9 ਵਜੇ ਦੀਵਾਨ ਹੋਇਆ ਕਰਨਗੇ ਜੋ ਲਾਈਵ, ਤੇ ਸ਼ਾਮ ਨੂੰ 6:30 ਤੋਂ 7:30 ਵਜੇ ਤੱਕ ਹੋਇਆ ਕਰਨਗੇ, ਔਰ ਐਤਵਾਰ ਦਾ ਜੋ ਪ੍ਰੋਗਰਾਮ ਹੋਏਗਾ 10:30 ਤੋਂ 11:30 ਵਜੇ ਤੱਕ ਆਪ ਸੰਗਤਾਂ ਦੀ ਸੇਵਾ ਵਿੱਚ ਪੇਸ਼ ਕੀਤਾ ਜਾਇਆ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ੍ਰੀ ਗੁਰੂ ਸਿੰਘ ਸਭਾ ਦੀ ਮੈਨੇਜਮੈਂਟ ਕਮੇਟੀ ਨੂੰ ਔਰ ਚੜ੍ਹਦੀ ਕਲਾ ਟਾਈਮ ਟੀਵੀ ਵਾਲਿਆਂ ਨੂੰ ਅੱਜ ਦੇ ਦਿਨ 'ਤੇ ਬਹੁਤ ਵਧਾਈ ਦਿੰਦਾ, ਜਿਨ੍ਹਾਂ ਦਾ ਕਿ ਬੜਾ ਉੱਤਮ ਉਪਰਾਲਾ ਹੈ। ਅੱਜ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਜੋ ਹੈ ਉਹ ਅੱਜ ਦੇ ਸਮੇਂ ਦੇ ਹਾਣੀ ਕਰਕੇ ਘਰ ਘਰ ਪਹੁੰਚਾਉਣ ਦਾ ਜੋ ਯਤਨ ਕੀਤਾ ਜਾ ਰਿਹਾ ਇਹ ਬਹੁਤ ਉੱਤਮ ਉਪਰਾਲਾ ਹੈ, ਕਿਉਂਕਿ ਸਾਡੇ ਅੱਜ ਗੁਰਦੁਆਰਾ ਸਾਹਿਬਾਨ ਵਿੱਚ ਜਿੱਥੇ ਕਿ ਘੱਟ ਆਮਦ ਹੁੰਦੀ ਹੈ, ਕੋਈ ਕਰੋਨਾ ਦੇ ਕਾਰਨ ਘਰਾਂ ਵਿੱਚ ਬੈਠੇ ਗੁਰਮਤਿ ਦਾ ਪ੍ਰਚਾਰ ਪ੍ਰਸਾਰਨ ਸੁਣ ਕੇ ਗੁਰਮਤਿ ਨਾਲ ਜੁੜਿਆ ਜਾ ਸਕਦਾ। ਨਾਲ ਨਾਲ ਸਾਡੀਆਂ ਜੋ ਸੂਚਨਾਵਾਂ ਨੇ, ਪੰਥਕ ਵਿਚਾਰਾਂ ਨੇ, ਜੋ ਗੁਰਮਤਿ ਦੀਆਂ ਵਿਚਾਰਾਂ ਨੇ ਉਹ ਘਰ ਘਰ ਪਹੁੰਚਣ ਵਿੱਚ ਸਹਾਈ ਹੋਏਗਾ। ਇਹ ਬਹੁਤ ਉੱਤਮ ਉਪਰਾਲਾ ਹੈ। ਮੈਂ ਇਸ ਸਮੇਂ 'ਤੇ ਸ੍ਰੀ ਗੁਰੂ ਸਿੰਘ ਸਭਾ ਦੀ ਮੈਨੇਜਮੈਂਟ ਕਮੇਟੀ ਨੂੰ ਔਰ ਚੜ੍ਹਦੀ ਕਲਾ ਟਾਈਮ ਟੀਵੀ ਵਾਲਿਆਂ ਨੂੰ, ਸਮੁੱਚੀਆਂ ਸੰਗਤਾਂ ਨੂੰ ਇਸ ਦਿਨ 'ਤੇ ਬਹੁਤ ਬਹੁਤ ਵਧਾਈ ਦਿੰਦਾ।
ਕੈਨੇਡਾ ਵਿੱਚ ਕਰੋਨਾ ਵਾਇਰਸ ਦੇ ਅੰਕੜਿਆਂ ਵਿੱਚ ਲਗਾਤਾਰ ਵਾਧਾ ਹੋ ਰਿਹਾ, ਜਿਸ ਦਾ ਮੁੱਖ ਕਾਰਨ ਦੁਬਾਰਾ ਸਖਤੀ ਵਧਾਏ ਜਾਣ ਦੀਆਂ ਬਿਆਨਬਾਜ਼ੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਇਸ ਤੇ ਹੀ ਟੋਰਾਂਟੋ ਦੇ ਰੈਸਟੋਰੈਂਟ ਮਾਲਕਾਂ ਦਾ ਕਹਿਣਾ ਹੈ ਕਿ ਜੇਕਰ ਦੁਬਾਰਾ ਲੋਕਡਾਊਨ ਲਗਾਇਆ ਜਾਂਦਾ ਹੈ ਤਾਂ ਉਹਨਾਂ ਨੂੰ ਮੁੜ ਆਪਣਾ ਕਾਰੋਬਾਰ ਖੜਾ ਕਰਨ ਲਈ ਵੱਡਾ ਸੰਘਰਸ਼ ਜ਼ਰੂਰ ਕਰਨਾ ਪੈ ਸਕਦਾ ਹੈ। Just kind of looking back here, interesting enough, the customers, they continue to support Beach Hill Smokehouse. So I can even state that, when a heartfelt story, one customer walks in and tells me, Darian, I don't know what to buy here. I just want to make sure you keep your doors open. Please tell me what to buy. And those are the heartfelt stories I like to share about what's happening in the world today. That, people like that, this is a community that's got to come together, work together, and try to get to the other side of this. ਗ੍ਰੀਨ ਪਾਰਟੀ ਆਫ ਕੈਨੇਡਾ ਵੱਲੋਂ ਆਪਣੀ ਨਵੀਂ ਨੇਤਾ ਚੁਣੀ ਗਈ ਹੈ। ਜੀ ਹਾਂ, ਨਵੀਂ ਨੇਤਾ ਐਨਾਮੀ ਪੌਲ ਦਾ ਕਹਿਣਾ ਹੈ ਕਿ ਉਹ ਹਰ ਮੈਂਬਰ ਦੀ ਆਵਾਜ਼ ਬਣ ਕੇ ਕੰਮ ਕਰਨਗੇ। ਉਹਨਾਂ ਨੇ ਇਹ ਵੀ ਦੱਸਿਆ ਕਿ ਪਾਰਟੀ ਅੰਦਰ ਹੋਰ ਵੀ ਸੀਨੀਅਰ ਮੈਂਬਰਾਂ ਨੂੰ ਚੁਣਨ ਲਈ ਉਹ ਬਿਹਤਰ ਕੰਮ ਕਰਨਗੇ। ਗੌਰਤਲਬ ਹੈ ਕਿ ਕੈਨੇਡਾ ਵਿੱਚ ਕਿਸੇ ਪਾਰਟੀ ਵੱਲੋਂ ਚੁਣੇ ਗਏ ਐਨਾਮੀ ਪੌਲ ਪਹਿਲੀ ਬਲੈਕ ਲੀਡਰ ਬਣ ਗਏ ਨੇ। From the unceded territories of the Anishinaabe and Algonquin peoples. I say that with a great deal of gratitude, and I say that in the spirit of true allyship. As the descendant of the Black diaspora who has suffered its own history of oppression and colonialism, I will always stand as a strong ally with Indigenous peoples in their calls to action and their calls for justice and the fight for self-determination and sovereignty. Je fais partie de la communauté noire et je suis un descendant d'esclaves. Comme beaucoup de Canadiens noirs, le colonialisme m'a volé mon identité originelle. Je suis une alliée prête à soutenir et à suivre les dirigeants autochtones dans leurs appels à l'action et à la quête d'autodétermination. I want to thank Green Party members. I want to thank you from the bottom of my heart. I know that this was, and we can see from the results, what an incredibly difficult decision this was, how many talented people were in the pool of candidates. We have demonstrated to Canadians what incredible talent the Green Party can attract. And I want to thank every member who placed their faith in me to lead the Green Party of Canada. It is a privilege to be able to represent you, and there is no doubt that I will give my all to that work, because I know, and we know, that people are better off in Canada when there are more Green Party members representing them. So my job is to be your strong voice, carrying that message to the people of Canada and working to get Greens. ਰੁਜ਼ਗਾਰ ਮੰਤਰੀ ਕਾਰਲਾ ਕੁਆਲਟ ਦਾ ਕਹਿਣਾ ਹੈ ਕਿ ਕੋਵਿਡ-19 ਦੀ ਦੂਜੀ ਲਹਿਰ ਦਾ ਮਤਲਬ ਹੈ ਕਿ ਲੱਖਾਂ ਲੋਕ ਕੈਨੇਡਾ ਦੇ ਲੋਕਾਂ ਦਾ ਕੰਮ ਤੋਂ ਵਾਂਝੇ ਹੋ ਜਾਣਾ। ਉਹਨਾਂ ਨੇ ਸਾਫ਼ ਦੱਸਿਆ ਕਿ ਕੈਨੇਡਾ ਲੋਕਡਾਊਨ ਹੋਣ ਤੋਂ ਬਚ ਸਕਦਾ ਹੈ ਜੇਕਰ ਕੈਨੇਡਾ ਦੇ ਲੋਕ ਇਕੱਠੇ ਮਿਲ ਕੇ ਇਸ ਮਸਲੇ ਤੇ ਕੰਮ ਕਰਨ। Right back at the place where we desperately need Canadians to dig in, do what we do best, work together to once again tackle this rising wave of COVID-19. It's totally up to us. And what we expect to happen this fall is, as people start going indoors, as the flu season also descends upon us, we have to make sure that we're doing everything we possibly can to continue to address, through the things that we all do, whether it's hand washing or social distancing or wearing masks and just staying put as much as we can. The more we can do those things, the less economic consequences there'll be, because the more we can deal with communities spread, individually and through our families, the less likely we'll have to be to shut down the country again in the hands of Canadians right now. And I think that we've learned a lot from how we approached the first wave, and we've got an opportunity here to be more targeted, to be more strategic in how we respond. You'll see provinces trying different tactics, whether shutting down a specific type of business versus all businesses, changing the hours of businesses. We're really trying amongst governments to minimize the economic impact going forward, but it really depends on people
keep remaining vigilant. We're not messing around here. We've had about 9 million Canadians access it. At the height, I think we were about 7.5 million at one time. But we know that it's possible for a full economic shutdown that we could get there. We're not expecting to get there. As I said, we think that we can more tactically approach the economic impact this go round, but we need to be ready, and we needed our benefit system to be ready to pivot at any time to the reality of a lot of people being back off of work. So, the EI system is ready. People have already been transitioning into EI. The new benefits will be available as of tomorrow. The sickness and caregiver benefits, people can apply for them. But we wanted a year-long system of benefits, EI and the recovery benefits, to give a little bit of certainty in some crazily uncertain times. ਬੀਤੇ ਦਿਨੀ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਕੋਵਿਡ ਪੋਜ਼ਿਟਿਵ ਹੋਣ ਤੋਂ ਬਾਅਦ ਵਾਲਟਰ ਰੀਡ ਹਸਪਤਾਲ ਵਿੱਚ ਦਾਖਲ ਹੋਣਾ ਪਿਆ ਸੀ, ਜਿੱਥੇ ਉਹਨਾਂ ਦੀ ਸਿਹਤਯਾਬੀ ਦੀ ਅਰਦਾਸ ਕਰਨ ਲਈ 6 ਫॉर ਟਰੰਪ ਦੇ ਮੈਂਬਰ ਪਹੁੰਚੇ। ਗੌਰਤਲਬ ਹੈ ਕਿ ਡੋਨਾਲਡ ਟਰੰਪ ਨੂੰ ਹੁਣ ਹਸਪਤਾਲ ਤੋਂ ਛੁੱਟੀ ਮਿਲ ਚੁੱਕੀ ਹੈ। ਇਸ ਸਦਭਾਵਨਾ ਨੂੰ ਵੇਖਦਿਆਂ ਉੱਥੇ ਮੌਜੂਦ ਅਮਰੀਕੀ ਲੋਕਾਂ ਨੇ ਸਿੱਖ ਭਾਈਚਾਰੇ ਦੀ ਇਸ ਭਾਵਨਾ ਦੀ ਖੂਬ ਤਾਰੀਫ ਵੀ ਕੀਤੀ ਹੈ। जबकि दूजे पासे अमेरिका के राष्ट्रपति डोनाल्ड ट्रंप ने अपने ट्विटर ते एक वीडियो जारी करते अपनी सेहत संबंधी लोगों नाल जानकारी भी साझी दस्सी ते उन्होंने दस्सिया कि कोरोना वायरस नाल पीड़ित होके उन्होंने बहुत कुछ सीखा। उन्होंने कहा कि लोगों को भी इस बारे जानकारी हासिल करनी चाहिए है। कोरोना की चपेट विच आए राष्ट्रपति ट्रंप ने वाल्टर रीड मैडिकल सेंटर के बाहर समर्थकों को मिलने लई दौरा भी किया। इस तो इलावा राष्ट्रपति डोनाल्ड ट्रंप का इलाज करने वाले डॉक्टर सीन कॉनली और उन्होंने मेडिकल टीम ने राष्ट्रपति ट्रंप की सेहत बारे जानकारी दी है। इस दौरान उन्होंने दस्सिया कि ट्रंप पिछले 24 घंटिया तो बुखार मुक्त रहे ने और नाल ही उन्होंने भी दस्सिया कि ट्रंप की हालत विच लगातार सुधार भी हो रहा है। I just left Walter Reed Medical Center and it's really something very special. The doctors, the nurses, the first responders, and I learned so much about coronavirus. And one thing that's for certain, don't let it dominate you. Don't be afraid of it. You're going to beat it. We have the best medical equipment. We have the best medicines, all developed recently. And you're going to beat it. I didn't feel so good. And 2 days ago, I could have left 2 days ago. 2 days ago, I felt great, like better than I have in a long time. I said just recently, better than 20 years ago. Don't let it dominate. Don't let it take over your lives. Don't let that happen. We have the greatest country in the world. We're going back. We're going back to work. We're going to be out front. As your leader, I had to do that. I knew there's danger to it, but I had to do it. I stood out front. I led. Nobody that's a leader would not do what I did. And I know there's a risk, there's a danger, but that's okay. And now I'm better, and maybe I'm immune. I don't know. But don't let it dominate your lives. Get out there, be careful. We have the best medicines in the world, and it all happened very shortly, and they're all getting approved, and the vaccines are coming momentarily. Thank you very much, and Walter Reed, what a group of people. Thank you very much. ਤੇ ਹੁਣ ਗੱਲ ਕਰਦੇ ਹਾਂ ਮੈਕਸੀਕੋ ਦੀ, ਜਿੱਥੇ ਕਿ ਸੈਨ ਲੁਇਸ ਪੋਟੋਸੀ ਸੂਬੇ ਦੇ ਵਿਲਾਰੀ ਰਾਮੋਨ ਇਲਾਕੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਸੜਕ ਕੋਲ ਖੜੀਆਂ 2 ਗੱਡੀਆਂ ਵਿੱਚੋਂ 12 ਲਾਸ਼ਾਂ ਬਰਾਮਦ ਕੀਤੀਆਂ ਗਈਆਂ। ਸਾਨ ਲੁਇਸ ਪੋਟੋਸੀ ਦੇ ਜਾਂਚ ਅਧਿਕਾਰੀਆਂ ਨੇ ਦਫ਼ਤਰ ਵੱਲੋਂ ਬਿਆਨ ਜਾਰੀ ਕਰਕੇ ਦੱਸਿਆ ਹੈ ਕਿ ਉਹਨਾਂ ਨੂੰ ਗੱਡੀਆਂ ਵਿੱਚੋਂ 10 ਪੁਰਸ਼ਾਂ ਤੇ 2 ਔਰਤਾਂ ਦੀਆਂ ਲਾਸ਼ਾਂ ਮਿਲੀਆਂ ਨੇ। ਮਿਲੀ ਜਾਣਕਾਰੀ ਮੁਤਾਬਕ ਸਥਾਨਕ ਸਰਕਾਰ ਦੇ ਜਨਰਲ ਸਕੱਤਰ ਲੀਲ ਨੇ ਸ਼ੱਕ ਦੇ ਆਧਾਰ ਤੇ ਜ਼ਾਕਾਟੇਕਾ ਵਿੱਚ ਨਸ਼ੀਲੀਆਂ ਦਵਾਈਆਂ ਦੀ ਤਸਕਰੀ ਨਾਲ ਸੰਬੰਧਿਤ ਗਰੁੱਪਾਂ ਨੂੰ ਇਸ ਦਾ ਦੋਸ਼ੀ ਠਹਿਰਾਇਆ। ਕਾਬਿਲੇ ਗੌਰ ਹੈ ਕਿ ਸਰਹੱਦੀ ਇਲਾਕੇ ਤੋਂ 2 ਸੂਬਿਆਂ ਵਿੱਚ 6 ਹੋਰ ਲੋਕਾਂ ਦੀਆਂ ਲਾਸ਼ਾਂ ਵੀ ਬਰਾਮਦ ਕੀਤੀਆਂ ਗਈਆਂ ਸਨ, ਪਰ ਹਾਲਾਂ ਤੱਕ ਮ੍ਰਿਤਕਾਂ ਦੀ ਪਛਾਣ ਨਹੀਂ ਹੋ ਸਕੀ। ਪਰ ਜਾਂਚ ਅਧਿਕਾਰੀਆਂ ਨੇ ਇਹ ਵੀ ਨਹੀਂ ਦੱਸਿਆ ਕਿ ਇਹਨਾਂ ਲੋਕਾਂ ਦੀ ਮੌਤ ਕਿਸ ਤਰ੍ਹਾਂ ਹੋਈ ਹੈ, ਕਿਉਂਕਿ ਜ਼ਿਕਰਯੋਗ ਹੈ ਕਿ ਇਸ ਖੇਤਰ ਵਿੱਚ ਨਸ਼ਾ ਤਸਕਰੀ ਕਾਰਨ ਗੈਂਗ ਵਾਰ ਹੁੰਦੀਆਂ ਰਹਿੰਦੀਆਂ ਨੇ ਅਤੇ ਫਿਰ ਹੋ ਸਕਦਾ ਹੈ ਕਿ ਇਹ ਮਾਮਲਾ ਵੀ ਇਸ ਨਾਲ ਹੀ ਸੰਬੰਧਿਤ ਹੋਵੇ। ਟੈਕਸਸ ਸੂਬੇ ਦੇ ਹਿਊਸਟਨ ਸ਼ਹਿਰ ਵਿੱਚ ਉਸ ਸਮੇਂ ਅਫਰਾ ਤਫਰੀ ਵਾਲਾ ਮਾਹੌਲ ਵੇਖਣ ਨੂੰ ਮਿਲਿਆ ਜਦੋਂ ਅਚਾਨਕ ਇੱਕ ਬਹੁਮੰਜ਼ਲਾ ਇਮਾਰਤ ਦੀਆਂ ਪੌੜੀਆਂ ਟੁੱਟ ਕੇ ਪਹਿਲੀ ਮੰਜ਼ਿਲ ਤੇ ਆ ਡਿੱਗੀਆਂ, ਜਿਸ ਕਾਰਨ ਮਲਬੇ ਹੇਠਾਂ ਦਬ ਕੇ 3 ਲੋਕਾਂ ਦੀ ਮੌਤ ਹੋ ਗਈ ਹੈ ਅਤੇ ਕਈ ਲੋਕ ਜ਼ਖਮੀ ਹੋ ਗਏ। ਦੱਸਿਆ ਵੀ ਜਾ ਰਿਹਾ ਕਿ ਹਿਊਸਟਨ ਸ਼ਹਿਰ ਦੀ ਇਸ ਇਮਾਰਤ ਵਿੱਚ ਮੁਰੰਮਤ ਦਾ ਕੰਮ ਚੱਲ ਰਿਹਾ ਸੀ ਕਿ ਅਚਾਨਕ ਪੌੜੀਆਂ ਡਿੱਗਣ ਨਾਲ ਇਹ ਵੱਡਾ ਹਾਦਸਾ ਵਾਪਰ ਗਿਆ। ਫਾਇਰ ਫਾਈਟਰਸ ਨੇ ਜ਼ਖਮੀਆਂ ਨੂੰ ਫੌਰਨ ਹਸਪਤਾਲ ਵਿੱਚ ਦਾਖਲ ਕਰਵਾਇਆ, ਜਿੱਥੇ ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। ਇਹਨਾਂ ਵਿੱਚ ਵਧੇਰੇ ਮਜ਼ਦੂਰ ਸਨ ਜੋ ਕਿ ਮੁਰੰਮਤ ਕਰ ਰਹੇ ਸਨ।
ਤੇ ਹੁਣ ਗੱਲ ਕਰਦੇ ਹਾਂ ਇਟਲੀ ਦੀ। ਜੀ ਹਾਂ, ਇਟਲੀ ਵਿੱਚ ਪੈਂਦੇ ਵੈਨਿਸ ਸ਼ਹਿਰ ਨੂੰ ਸਮੁੰਦਰੀ ਲਹਿਰਾਂ ਵਿੱਚ ਡੁੱਬਣ ਤੋਂ ਬਚਾਉਣ ਲਈ ਇੱਕ ਖਾਸ ਬੈਰੀਅਰ ਬਣਾਇਆ ਜਾ ਰਿਹਾ ਤੇ ਫਿਰ ਇਸ ਦੇ ਪਹਿਲੇ ਪੜਾਅ ਨੂੰ ਮਨਜ਼ੂਰੀ ਵੀ ਮਿਲ ਗਈ ਹੈ। ਇਟਲੀ ਦੇ ਉੱਤਰੀ ਇਲਾਕੇ ਵਿੱਚ ਸਥਿਤ ਵੈਨਿਸ ਸ਼ਹਿਰ ਨੂੰ ਬਚਾਉਣ ਦੀ ਕਵਾਇਦ ਤੇਜ਼ ਹੋ ਗਈ ਹੈ। ਇੱਕ ਤਸਵੀਰ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੱਚਾ ਟ੍ਰੈਸਲੇ ਬ੍ਰਿਜ ਦੇ ਉੱਪਰ ਇਸ ਉਮੀਦ ਵਿੱਚ ਖੜਾ ਹੈ ਤਾਂ ਜੋ ਉਹ ਖੁਦ ਨੂੰ ਪਾਣੀ ਜ਼ਿਆਦਾ ਹੋਣ ਦੀ ਹਾਲਤ ਵਿੱਚ ਖੁਦ ਨੂੰ ਸੁਰੱਖਿਅਤ ਕਰ ਸਕੇ। ਪਾਣੀ ਦੇ ਅੰਦਰ ਬੈਰੀਅਰ ਇਸ ਲਈ ਵੀ ਬਣਾਇਆ ਗਿਆ ਤਾਂ ਜੋ ਬੇहद ਖੂਬਸੂਰਤ ਸ਼ਹਿਰ ਵੈਨਿਸ ਨੂੰ ਡੁੱਬਣ ਤੋਂ ਬਚਾਇਆ ਜਾ ਸਕੇ। ਜੀ ਹਾਂ, ਵੈਨਿਸ ਨੂੰ ਲੈਗੂਨ ਸਿਟੀ ਦੇ ਨਾਂ ਨਾਲ ਵੀ ਬੁਲਾਇਆ ਜਾਂਦਾ ਹੈ। ਦੱਸ ਦਈਏ ਕਿ ਇਟਲੀ ਦੇ ਵਿੱਚ ਆਏ ਤੂਫਾਨ ਕਾਰਨ ਹੁਣ ਤੱਕ 7 ਲੋਕਾਂ ਦੀ ਮੌਤ ਹੋ ਜਾਣ ਦੀ ਜਾਣਕਾਰੀ ਮਿਲੀ ਹੈ ਤੇ 30 ਤੋਂ ਜ਼ਿਆਦਾ ਲੋਕ ਲਾਪਤਾ ਹੋ ਚੁੱਕੇ ਨੇ। ਉਦੋਂ ਦੱਖਣੀ ਆਸਟ੍ਰੇਲੀਆ ਵਿੱਚ ਪੈਂਦੇ ਐਡੀਲੇਡ ਦੇ ਪਾਰਲੀਮੈਂਟ ਹਾਊਸ ਵਿੱਚ ਲਿਬਰਲ ਪਾਰਟੀ ਦੇ ਦੱਖਣੀ ਆਸਟ੍ਰੇਲੀਆ ਦੇ ਮੈਂਬਰ ਆਫ ਮਲਟੀਕਲਚਰਲ ਬੋਰਡ ਦੇ 6 ਮੈਂਬਰਾਂ ਦੀ ਚੋਣ ਹੋਈ ਹੈ, ਜਿਸ ਵਿੱਚ ਪੰਜਾਬੀ ਭਾਈਚਾਰੇ ਨਾਲ ਸੰਬੰਧਿਤ ਨੌਜਵਾਨ ਗਗਨ ਸ਼ਰਮਾ ਨੂੰ 330 ਵੋਟਾਂ ਹਾਸਲ ਹੋਈਆਂ ਤੇ ਉਹ ਲਿਬਰਲ ਪਾਰਟੀ ਮਲਟੀਕਲਚਰਲ ਬੋਰਡ ਦੇ ਮੈਂਬਰ ਚੁਣੇ ਗਏ ਨੇ। ਸਟੇਟ ਕਾਉਂਸਲ ਦੀ AGM ਦੀ ਮੀਟਿੰਗ ਵਿੱਚ ਲਿਬਰਲ ਪਾਰਟੀ ਦੇ ਮਲਟੀਕਲਚਰਲ ਮੈਂਬਰ ਚੁਣੇ ਜਾਣ ਤੇ ਉਹਨਾਂ ਨੂੰ ਦੇਸ਼ ਵਿਦੇਸ਼ ਤੋਂ ਵਧਾਈਆਂ ਮਿਲ ਰਹੀਆਂ ਨੇ। ਗੌਰਤਲਬ ਹੈ ਕਿ ਗਗਨ ਸ਼ਰਮਾ ਪੰਜਾਬ ਦੇ ਰਈਆ ਬਿਆਸ ਕਸਬੇ ਨਾਲ ਸੰਬੰਧਿਤ ਨੇ ਅਤੇ ਉਹ ਪਰਿਵਾਰਕ ਪਿਛੋਕੜ ਤੋਂ ਪਹਿਲਾਂ ਹੀ ਸਿਆਸਤ ਨਾਲ ਜ਼ਰੂਰ ਜੁੜੇ ਹੋਏ ਨੇ। ਤੇ ਹੁਣ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਜੇਕਰ ਤੁਸੀਂ ਸਾਡੇ ਕੋਲ ਕਿਸੇ ਵੀ ਤਰ੍ਹਾਂ ਦੀ ਕੋਈ ਖਬਰ ਭੇਜਣਾ ਚਾਹੁੰਦੇ ਹੋ ਜਾਂ ਫਿਰ ਸਾਡੇ ਨਾਲ ਸੰਪਰਕ ਸਾਧਣਾ ਚਾਹੁੰਦੇ ਹੋ ਤਾਂ ਸਾਨੂੰ ਤੁਸੀਂ ਈਮੇਲ ਕਰ ਸਕਦੇ ਹੋ। ਸਾਡਾ ਈਮੇਲ ਪਤਾ ਹੈ info@cktimetv.com। ਫਿਲਹਾਲ ਵਰਲਡ ਨਿਊਜ਼ ਵਿੱਚ ਬਾਸਾ ਨਹੀਂ ਹੈ ਤੇ ਮੈਨੂੰ ਯਾਨੀ ਬਲੰਦਰ ਸਿੰਘ ਵਿਰਮਾਨੀ ਤੇ ਮੈਨੂੰ ਮਨਵਿੰਦਰ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ।